In today's video, we are going to watch viral social media fashion hacks. Are they useful or not? Are they comfortable or they are just waste of time? Let's begin today's video. Oh, this is so complicated. Let's see tie kinni vadiya aunਦੀ ਹੈ after taking this much time. Oh, shirt is too tight from neck. And secondly, tie knot kinni wide ਆ ਰਹੀ. I mean, ਹਰ ਕਿਸ ਦੀ ਪਰਸਨੈਲਿਟੀ ਤੇ ਇੰਨੀ ਵਾਈਡ ਨॉट ਸੂਟ ਨਹੀਂ ਕਰੂਗੀ. ਲੈਂਥ ਦੇਖੋ ਟਾਈ ਦੀ, ਰਾਈਟ? ਇੰਨਾ ਰੱਖੋ ਸਿਰਫ ਇਹਨੂੰ. ਸਟੈਪ ਨੰਬਰ 1 ਇਜ਼ 1 2 alright 3 and 4. It's done. You can also button up your collars. Alright. There we go. How beautiful this knot is. So perfect. Look at this. Length of tie. See, ਇੰਨਾ time ਨਹੀਂ use ਕਰਨਾ ਕਿਸੇ tie ਨੂੰ ਬੰਨੀ ਜਾਈਏ ਆਪਣੀ ਇਸ side ਤੋਂ ਇਸ side ਤੋਂ. Simple knot, easy knot ਆ. Make it quick. That is the trick. See na, easy and interesting. ਇਹ ਸੀ ਆਪਣੀ viral fashion hack trick number 1. Now let's talk about trick number 2. But ਉਸ ਤੋਂ ਪਹਿਲਾਂ we are going to have 450k YouTube family. Yes, guys. Strong 450k YouTube family. Guys, make sure you guys subscribe this channel right now on my 5 count. ਮੇਰੇ 5 ਘੰਟੇ ਤੇ ਚੈਨਲ ਸਬਸਕ੍ਰਾਈਬ ਕਰ ਲਓ ਹੁਣੇ ਬਿਲਕੁਲ, so that ਆਪਾਂ within a week show ਹੋਈਏ 450k strong family. 1 2 3, come on, subscribe right now. 4 and 5. Thank you guys so much. Now let's talk about trick number 2. I am pretty sure socks hack, यानी कि normal long socks ਤੋਂ no shoe socks ਨੂੰ ਕ੍ਰੀਏਟ ਕਰਨਾ. ਇਹ ਟ੍ਰਿਕ ਤੁਸੀਂ ਦੇਖੀ ਹੋਣੀ ਹੈ, ਬਹੁਤ ਕਾਮਨ ਔਨ TikTok, Instagram, YouTube Shorts. ਬੜੇ ਗੱਲ ਧਿਆਨ ਨਾਲ ਸੁਣਿਓ. ਬਟ ਅੱਜ ਮੈਂ ਇੱਕ ਗੱਲ ਤੁਹਾਨੂੰ ਕਲੀਅਰਲੀ ਦਿਖਾਉਣ ਵਾਲਾ ਕਿ ਇਹ ਟ੍ਰਿਕ ਕੰਮ ਕਰਦੀ ਹੈ ਜਾਂ ਨਹੀਂ ਕਰਦੀ. ਉਸ ਤੋਂ ਪਹਿਲਾਂ ਆਪਾਂ ਇਹ ਵੇਖਾਂਗੇ ਕਿ ਇਹ ਟ੍ਰਿਕ ਆਪਣੇ ਵਾਸਤੇ ਕੰਫਰਟੇਬਲ ਹੈ ਜਾਂ ਨਹੀਂ. ਲੈਟਸ ਵਾਚ ਦਿਸ ਵੀਡੀਓ ਫਰਸਟ. ਗਾਇਜ਼, ਵਾਟ ਡੂ ਯੂ ਥਿੰਕ ਆਹ ਟ੍ਰਿਕ ਕੰਮ ਕਰਦੀ ਹੈ ਜਾਂ ਨਹੀਂ? ਕਮੈਂਟ ਡਾਊਨ ਬਿਲੋ. ਨੰਬਰ 1, ਲੌਂਗ ਸੌਕਸ ਨੂੰ ਆਪਾਂ ਥੱਲੇ ਤੱਕ ਬਿਲਕੁਲ ਓਪਨ ਕਰਨਾ. Okay. Now next step is, ਹੁਣ ਆਪਾਂ ਸ਼ੂ ਵੇਅਰ ਕਰਦੇ ਹਾਂ. ਲੈਟਸ ਸੀ ਕਿ ਇਹ ਟ੍ਰਿਕ ਕੰਮ ਕਰਦੀ ਹੈ ਰੀਅਲ ਲਾਈਫ ਵਿੱਚ ਜਾਂ ਨਹੀਂ ਕਰਦੀ. ਤਾਂ ਨਹੀਂ. ਲੁੱਕ ਐਟ ਦਿਸ. ਯੂ ਸੀ, ਆਹ ਪ੍ਰੋਬਲਮ ਆ. ਆਪਾਂ ਚੀਜ਼ ਉਹ ਕਰੀਏ ਜਿਹੜੀ ਆਪ ਨੂੰ ਟਾਈਮ ਕੰਜ਼ਿਊਮਿੰਗ ਨਾ ਲੱਗੇ, ਬਿਲਕੁਲ ਈਜ਼ੀ ਹੋਵੇ ਐਂਡ ਆਪਣੀ ਮਨੀ ਸੇਵ ਵੀ ਕਰੇ. ਲੌਂਗ ਸੌਕਸ ਦੀ ਵੈਸੇ ਵੀ ਰੇਂਜ ਐਕਸਪੈਂਸਿਵ ਹੁੰਦੀ ਹੈ ਐਸ ਕੰਪੇਅਰ ਟੂ ਨੋ-ਸ਼ੂ ਸੌਕਸ. ਸੋ ਗਾਇਸ, ਵਾਈ ਡੋਂਟ ਯੂ ਬਾਈ no-shoe socks? Viral fashion hack number 3 is jeans too big or jeans too tight. I will never recommend you to wear any loose jean or tight jean. Jean ਜੇ too big ਆ ਜਾਂ too tight ਆ, ਉਹਨੂੰ ਕਦੇ ਵੇਅਰ ਨਾ ਕਰੋ. ਪਹਿਲੀ ਗੱਲ ਤਾਂ ਟ੍ਰਿਕ ਜੋ ਮਰਜ਼ੀ ਦਿਖਾਉਣਾ ਆਪਣੇ ਇੰਟਰਨੈਟ ਤੇ, ਜ਼ਰੂਰੀ ਇਹ ਆ ਅਸੀਂ ਪਾ ਕੇ ਕੰਫਰਟੇਬਲ ਫੀਲ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਕਿਉਂਕਿ ਕੰਫਰਟੇਬਲ ਫੀਲ ਕਰਨਾ ਇਜ਼ ਦੀ ਮੋਸਟ ਇੰਪੋਰਟੈਂਟ. ਇਹ ਜੀਨ ਵਿਚ ਇਜ਼ ਟੂ ਬਿਗ, ਇਸ ਚੀਜ਼ ਨਾਲ ਕੀ ਹੈ, ਥੱਲੇ ਆਪਣੇ ਬਬਲ ਬਣਦਾ ਆ. ਉਹ ਬਬਲ ਦੀ ਸ਼ੇਪ ਬਹੁਤ ਔਕਵਰਡ ਲੱਗਦੀ ਆ. ਜੇ ਅਸੀਂ ਗੱਲ ਕਰੀਏ ਆਪਣੀ ਟਾਈਟ ਜੀਨਸ ਦੀਆਂ, ਤਾਂ ਉਹਦੀ ਜ਼ਿਪ ਕਦੇ ਵੀ ਬੰਦ ਨਹੀਂ ਹੋਗੀ ਪ੍ਰੋਪਰਲੀ. ਇਨ ਕੇਸ ਜ਼ਿਪ ਨੂੰ ਕ੍ਰੈਕ ਲੱਗ ਗਿਆ ਜਾਂ ਜ਼ਿਪ ਬ੍ਰੇਕ ਹੋ ਗਈ ਤੇ ਫਿਰ ਤੁਸੀਂ ਉਸ ਟਾਈਮ ਹੋਣਾ ਬਹੁਤ ਜ਼ਿਆਦਾ ਐਮਬੈਰੈਸ. ਸੋ ਇਹ ਕੰਮ ਕਦੇ ਨਾ ਕਰੋ ਕਿ ਅਸੀਂ ਟੂ ਬਿਗ ਜਾਂ ਟੂ ਟਾਈਟ ਜੀਨ ਨੂੰ ਵੇਅਰ ਕਰੀਏ. ਹਾਂ, ਜੇ ਆਪਣੀ ਜੀਨ ਬਿਲਕੁਲ ਸਲਾਈਟਲੀ ਲੂਜ਼ ਹੈਗੀ ਆ ਤਾਂ ਵੀ ਕੈਨ ਯੂਜ਼ ਬੈਲਟ ਆਫ ਕੋਰਸ. ਜੇ ਆਪਣੀ ਜੀਨ ਹਲਕੀ ਟਾਈਟ ਹੈਗੀ ਆ, ਦੈਨ ਆਈ ਵਿਲ ਨਾਟ ਰეკਮੈਂਡ ਯੂ ਟੂ ਵੇਅਰ ਟਾਈਟ ਜੀਨਸ, ਬਿਕਾਜ਼ ਉਹਦਾ ਸੇਫਟੀ ਦਾ ਪਰਪਸ ਕੋਈ ਨਹੀਂ ਹੈਗਾ. ਫਿਰ ਵਾਇਰਲ ਫੈਸ਼ਨ ਹੈਕ ਨੰਬਰ 4 ਇਜ਼ ਸ਼ਰਟ ਟਕ ਇਨ. ਜਦੋਂ ਵੀ ਆਪਣੀ ਸ਼ਰਟ ਦੀ ਫਿਟਿੰਗ ਆਪਣੀ ਬੋਡੀ ਸਾਈਜ਼ ਅਕੋਰਡਿੰਗਲੀ ਨਹੀਂ ਹੈਗੀ, ਯਾਨੀ ਕਿ ਜੇ ਆਪਣੀ ਸ਼ਰਟ ਇਜ਼ ਟੂ ਬਿਗ ਅਕੋਰਡਿੰਗ ਟੂ ਆਰ ਟੋਰਸੋ ਔਰ ਵੇਸਟ ਸਾਈਜ਼, ਤਾਂ ਆਪਾਂ ਨੂੰ ਦਿੱਕਤ ਆਉਂਦੀ ਹੈ ਸ਼ਰਟ ਟਕ ਇਨ ਕਰਨ ਦੀ. ਜਾਂ ਆਪਾਂ ਨੂੰ ਦਿੱਕਤ ਆਊਗੀ ਉਦੋਂ ਜਦੋਂ ਆਪਣੀ ਸ਼ਰਟ ਬਹੁਤ ਸ਼ਾਰਟ ਹੈ ਤਾਂ ਆਪਾਂ ਨੂੰ ਟਕ ਇਨ ਕਰਨਾ. ਬਟ ਆਈ ਵਿਲ ਰਿਕਮੈਂਡ ਤੁਸੀਂ ਸ਼ਰਟ ਸ਼ਾਰਟ ਨੂੰ ਕਦੇ ਵੀ ਟਕ ਇਨ ਨਾ ਕਰੋ, ਟਕ ਆਊਟ ਰੱਖੋ. ਐਂਡ ਸੈਕੰਡਲੀ, ਜੇ ਸ਼ਰਟ ਬਹੁਤ ਲੂਜ਼ ਆ, ਤੁਸੀਂ ਜਿਹੜੀ ਮਰਜ਼ੀ ਫੋਲਡ ਟਰਾਈ ਕਰ ਲਓ, ਮਿਲਟਰੀ ਫੋਲਡ ਟਰਾਈ ਕਰ ਲਓ, ਕੋਈ ਹੋਰ ਟ੍ਰਿਕ ਇਸਤੇਮਾਲ ਕਰ ਲਓ, ਤੁਹਾਡੀ ਸ਼ਰਟ ਬਾਹਰ ਆਉਣੀ ਹੀ ਆਉਣੀ ਆ. ਬਿਕਾਜ਼ ਅਸੀਂ ਰੋਬੋਟਸ ਤਾਂ ਹੈ ਨਹੀਂ, ਅਸੀਂ ਹਿਊਮਨ ਬੀਇੰਗ ਆ. ਆਪਣੀ ਬੋਡੀ ਨੇ ਹਰ ਰੇਂਜ, ਹਰ ਇੱਕ ਡਾਇਰੈਕਸ਼ਨ ਵਿੱਚ ਜਾਣਾ, ਉੱਠਣਾ, ਬੈਠਣਾ, ਖੜੇ ਹੋਣਾ, ਕਿਸੇ ਨੂੰ ਮਿਲਣਾ, ਹੱਗ ਕਰਨਾ. ਸੋ ਮੇਕ ਸ਼ੋਰ ਯੂ ਗਾਇਜ਼ ਫੀਲ ਕੰਫਰਟੇਬਲ. ਬਹੁਤ ਟਾਈਟ ਨਹੀਂ ਬੈਠਣਾ, ਬਹੁਤ ਸਟਿਫ ਨਹੀਂ ਬੋਡੀ ਕਰਨੀ ਆ. ਕਦੇ ਵੀ ਕਿਸੇ ਸ਼ੋਰੂਮ ਜਾ ਕੇ ਸ਼ਰਟ ਨੂੰ ਬਾਏ ਕਰਦੇ ਆ, ਮੇਕ ਸ਼ੋਰ ਤੁਸੀਂ ਉਹਨਾਂ ਨੂੰ ਕਹੋ ਸਾਡੀ ਸ਼ਰਟ ਦੀ ਆਲਟਰੇਸ਼ਨ ਕਰ ਦੇ, ਇੱਥੇ ਡਾਰਟਸ ਪਾ ਦੇਣ. ਡਾਰਟਸ ਪਾਉਣ ਦੇ ਨਾਲ ਕੀ ਆ, ਆਪਣੀ ਸ਼ਰਟ ਆਪਣੀ ਬੋਡੀ ਦੀ ਸ਼ੇਪ ਐਗਜ਼ੈਕਟਲੀ ਲੈ ਲੈਂਦੀ ਆ.
ਤੁਹਾਨੂੰ ਕਦੇ ਦਿੱਕਤ ਨਹੀਂ ਆਉਣੀ ਕਿਸ ਵੀ ਟ੍ਰਿਕ ਨੂੰ ਦੇਖਣ ਦੀ। ਹਾਊ ਟੂ ਟਕ ਇਨ ਯੋਰ ਸ਼ਰਟ। ਵਾਇਰਲ ਫੈਸ਼ਨ ਹੈਕ ਨੰਬਰ 5 ਇਜ਼ ਅਨਈਵਨ ਕਾਲਰਸ। ਦੇਖਿਆ ਹੋਣਾ ਨਾ ਆਪਣੀ ਕਦੇ ਸ਼ਰਟ ਦੇ ਜਾਂ ਪੋਲੋ ਟੀ-ਸ਼ਰਟ ਦੇ ਕਾਲਰ ਇਕੁਅਲ ਨਹੀਂ ਹੁੰਦੇ, ਇੱਕ ਇਧਰ ਨੂੰ ਇੱਕ ਇੱਥੇ ਜਾਂ ਇੱਕ ਉੱਪਰ ਇੱਕ ਨੀਚੇ ਹੁੰਦਾ। ਸੀ ਵਾਵਾ ਠੀਕ ਕਰਦੇ ਆ, ਏਦਾਂ ਪ੍ਰੈਸ ਕਰਦੇ ਆ, ਫਿਰ ਵੀ ਸਹੀ ਨਹੀਂ ਹੁੰਦਾ। ਨਾਓ ਵਾਚ ਦਿਸ, ਇਸ ਵੇ ਦੇ ਨਾਲ ਜਾਂ ਇਸ ਵੇ ਦੇ ਨਾਲ ਅਸੀਂ ਕਦੇ ਵੀ ਸ਼ਰਟ ਨੂੰ ਫੋਲਡ ਕਰਕੇ ਆਪਣੀ ਕਬਰਡ 'ਚ ਨਹੀਂ ਰੱਖਾਂਗੇ। ਇਹਦੇ ਨਾਲ ਕੀ ਆ, ਜੋ ਅਸੀਂ ਇਹਨੂੰ ਵੇਅਰ ਕਰਾਂਗੇ ਤਾਂ ਡੈਫੀਨਿਟਲੀ ਇਹਦੇ ਕਾਲਰ ਆਊਟਵਰਡਸ ਜਾਣਗੇ। ਮੇਕ ਸ਼ੋਰ always hang your shirt like this, but ਹਾਲੇ ਵੀ ਇੱਥੇ ਮਿਸਟੇਕ ਕੀਤੀ ਹੈ। ਮਿਸਟੇਕ if you want ਸਾਨੂੰ ਕਦੇ ਵੀ ਦਿੱਕਤ ਨਾ ਆਵੇ, ਕਾਲਰਸ ਦੀ ਹਮੇਸ਼ਾ ਆਪਣੀ ਪੋਜੀਸ਼ਨ ਤੇ ਰਹਿਣ, ਬਿਲਕੁਲ pointed and on sharp edges ਕੋਸ਼ਿਸ਼ ਕਰਨੀ ਹੈ। ਹਮੇਸ਼ਾ ਅਸੀਂ ਹੈਂਗ ਕਰਨ ਵੇਲੇ ਸ਼ਰਟ ਨੂੰ ਇਹਦੇ ਆਹ ਦੋ ਬਟਨਸ ਨੂੰ ਕਲੋਜ਼ ਕਰਾਂਗੇ। ਅਸੀਂ ਕਰਦੇ ਕਿ ਯੂਜੂਅਲੀ ਸਾਰੇ ਬਟਨਸ ਕਰਦੇ ਨੇ ਕਲੋਜ਼, ਬਟ ਅਸੀਂ ਆਹ ਬਟਨ ਕਲੋਜ਼ ਨਹੀਂ ਕਰਦੇ। ਆਪਣੀ ਸ਼ਰਟ ਪ੍ਰੈਸ ਕੀਤੀ ਹੁੰਦੀ ਹੈ, ਕਾਲਰ ਬਿਲਕੁਲ ਆਪਣੇ ਬਾਹਰ ਆ ਜਾਂਦੇ ਨੇ। ਆਹ ਚੀਜ਼ ਅਸੀਂ ਗਲਤੀ ਸਿਰਫ ਇੱਥੇ ਕਰਦੇ ਹਾਂ। ਹੁਣ ਬੰਦ ਕੀਤਾ ਹੋਇਆ, ਚਾਹੇ ਸ਼ਰਟ ਚਾਹੇ ਪੋਲੋ ਟੀ-ਸ਼ਰਟ ਹੋਵੇ, ਹਮੇਸ਼ਾ ਆਪਣੇ ਬਟਨਸ ਐਂਡ ਕਾਲਰਸ ਕਲੋਜ਼ ਰਹਿਣਗੇ, ਜਿਵੇਂ ਮੇਰੇ ਹੁਣ ਨੇ ਇਸ ਟਾਈਮ ਤੇ। ਸੋ ਗਾਇਸ, ਇਹ ਸੀ ਆਪਣੀ ਅੱਜ ਦੀ ਕੰਪਲੀਟ ਵੀਡੀਓ ਔਨ ਟੌਪ 5 ਵਾਇਰਲ ਫੈਸ਼ਨ ਹੈਕਸ ਔਨ ਇੰਟਰਨੈਟ ਔਨ ਸੋਸ਼ਲ ਮੀਡੀਆ। ਤੁਹਾਨੂੰ ਵੀਡੀਓ ਕਿਵੇਂ ਲੱਗੀ? Make sure you guys comment, and if you want me to make a part 2 of this video, comment down below. Paji, make part 2 of this video. ਜਿੰਨੇ ਕਮੈਂਟਸ ਆਉਣਗੇ ਉਨ ਜਲਦੀ ਆਪਾਂ ਪਾਰਟ 2 ਲੈ ਕੇ ਆਵਾਂਗੇ, ਬਿਕਾਜ਼ ਹੈਕਸ ਸਭ ਵਾਸਤੇ ਯੂਜ਼ਫੁਲ ਹੁੰਦੇ ਨੇ, ਸਭ ਵਾਸਤੇ ਬੈਨੀਫੀਸ਼ੀਅਲ ਹੁੰਦੇ ਨੇ। ਕਮੈਂਟ ਡਾਊਨ ਬਿਲੋ ਐਂਡ ਮੇਕ ਸ਼ੋਰ ਯੂ ਆਰ ਸਬਸਕ੍ਰਾਈਬ ਟੂ ਦਿਸ ਚੈਨਲ ਰਾਈਟ ਨਾਓ ਔਨ ਮਾਈ 5 ਕਾਊਂਟ। ਅਗੇਨ 1 2 3 4 and 5. Keep watching videos on this channel, how to increase your personality, how to increase your height, how to become more sexy and smart, how you can look tall, young and handsome. Keep watching, keep sharing videos. Make sure you guys stay safe and stay happy. See you next week.